ਕੱਚੇ ਚਮੜੇ ਤੇ 5% ਦੀ GST ਲਗਾਏ ਜਾਣ ਤੋਂ ਬਾਅਦ ਜਲੰਧਰ ਸਮੇਤ ਕਈ ਜ਼ਿਲ੍ਹਿਆਂ 'ਚ ਚਮੜਾ ਵਪਾਰੀਆਂ ਨੇ ਧਰਨਾ ਸ਼ੁਰੂ ਕਰ ਦਿੱਤਾ ਹੈ। GST ਲਾਗੂ ਹੋਣ ਦੇ ਪਹਿਲੇ ਦਿਨ ਜਲੰਧਰ ਦੇ ਚਮੜਾ ਵਪਾਰੀਆਂ ਨੇ ਕੰਮ ਬੰਦ ਕਰਕੇ ਧਰਨਾ ਲਾਇਆ। ਵਪਾਰੀਆਂ ਨੇ ਕਿਹਾ ਕਿ ਧਰਨਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਚਮੜੇ ਤੋਂ GST ਹਟਾਇਆ ਨਹੀਂ ਜਾਂਦਾ। ਲੈਂਦਰ ਦੇ ਉੱਤੇ GST ਜਿਹੜਾ 5% ਲਗਾਇਆ ਉਹਦੇ ਅਗੇਂਸਟ ਪੂਰੇ ਪੰਜਾਬ ਦੇ ਜਿਹੜੀਆਂ ਐਸੋਸੀਏਸ਼ਨਾਂ ਉਹਨਾਂ ਨੂੰ ਅੱਜ ਧਰਨਾ ਦਿੱਤਾ ਗਿਆ, ਜਿਹਦੇ ਵਿੱਚ ਅੰਮ੍ਰਿਤਸਰ, ਫਰੀਦਕੋਟਲਾ, ਫਲੌਰ ਅਤੇ ਬੂਟਾ ਮੰਡੀ ਅਤੇ ਵੱਖ ਵੱਖ ਹੋਰ ਵੀ ਜਿਹੜੇ ਉੱਧਰ ਤੋਂ ਆਪਣੇ ਫਲੌਰ ਤੋਂ, ਫਰੀਦਕੋਟ ਤੋਂ ਬਹੁਤ ਸਾਰੇ ਜਿਹੜੇ ਆ ਇਸ ਧਰਨੇ ਵਿੱਚ ਵਪਾਰੀ ਆ ਸ਼ਾਮਿਲ ਹੋਏ ਆ। ਇਹ ਧਰਨਾ ਸਾਡਾ ਉਦੋਂ ਤੱਕ ਜਾਰੀ ਰਹੇਗਾ ਜਦ ਤੱਕ ਜਿਹੜਾ ਸੈਂਟਰ ਵਿੱਚ ਸਰਕਾਰ, ਮੋਦੀ ਸਰਕਾਰ, ਜੋ ਇਹ GST 5% ਕੱਚੇ ਚਮੜੇ 'ਤੇ ਲਗਾਇਆ ਗਿਆ ਆ ਇਹ ਵਾਪਸ ਨਹੀਂ ਲਿਆ ਜਾਂਦਾ। ਜਲੰਧਰ ਤੋਂ ਜਤਿੰਦਰ ਸ਼ਰਮਾ ਦੀ ਰਿਪੋਰਟ, ਚੈਨਲ 2।